प्रधान नूं छड्ड के हरियाणा गुरद्वारा कमेटी के सारे मैंबर बदल दिए गए हैं। हरियाणा गुरद्वारा प्रबंधक कमेटी के सबका प्रधान बलजीत सिंह दादूवाल नूं कार्यकारिणी विच शामिल करके धर्म प्रचार की जिम्मेवारी सौंपी गई है। उधर रमनीक सिंह मान समेत चार मैंबर ने नाराजगी प्रगटाई है। खब्बे पक्षी मीटिंग करते हुए अज कमेटी के गठन तो बाद लगभग एक साल विच तीजी बार इस विच फेरबदल किया गया है। जानकारी दिंदे हरियाणा गुरद्वारा प्रबंधक कमेटी के प्रधान भुपिंदर सिंह असंध ने दसिया कि अज जदों हरियाणा गुरद्वारा प्रबंधक कमेटी के समूह मैंबरां दी मीटिंग बुलाई गई अते अहुदेदार बदलन दी मंग उठाई गई, जिस तो बाद उन्होंने प्रधान दे अहुदे तो अस्तीफा दे दिता अते समुची कमेटी नूं भंग कर दिता। इस तो बाद सदन विच बैठे सारे मैंबरां दी सहमति नाल उन्हां नूं एक बार फिर प्रधान चुनिया गया। इस दे नाल ही उन्हां रमनीक सिंह मान अते होर मैंबरां दी नाराजगी दी गल वी आखी। उन्हां कहा कि जदों जनरल सकत्तर चुने गए तां रमनीक सिंह मान नूं चार वोटां मिलियां, बाकी सारे मैंबरां ने सरदार सुखविंदर सिंह नूं जनरल सकत्तर चुनिया अते अपनी हार तों नाराज़ हो के उह मीटिंग विचों चले गए। जिक्रयोग है कि हरियाणा गुरद्वारा प्रबंधक कमेटी के सबका प्रधान बलजीत सिंह दादूवाल नूं धर्म प्रचार की जिम्मेवारी सौंपी गई, जिस उपरांत उन्होंने प्रधान अते हाजर समूह मैंबरां दा धन्नवाद किया। उन्हें कहा कि हरियाणा गुरद्वारा प्रबंधक कमेटी ते कई दोष लाए गए सन कि यह सरकारी कमेटी है, पर हुण सरकार वल्लों इसका गठन कर दिता गया है। अज इजलास बुला के अडहाक कमेटी नूं रद्द करके नवी कमेटी का गठन किया गया है। सिख संगतां दीआं भावनावां अनुसार ही कार्यकारिणी की दोबारा चोण जिहड़ी आ जनरल हाउस ने अज कीती है। जनरल हाउस जां तां साल पहलां बजट वेले होया सी जां अज होया। जनरल हाउस के मैंबर जिहड़े आ ਉਹ ਕਦੇ ਵੀ ਇਕੱਤਰ ਜਿਹੜੇ ਸੀਗੇ ਉਹ ਨਹੀਂ ਹੋਏ। ਇੱਕ ਸਾਲ ਦੇ ਵਿੱਚ ਜਨਰਲ ਹਾਊਸ ਨਹੀਂ ਸੱਦਿਆ ਗਿਆ। ਤਾਂ ਮੈਂਬਰ ਸਾਹਿਬਾਨਾਂ ਦਾ ਇਤਰਾਜ਼ ਸੀ ਕਿ ਕਾਰਜਕਾਰਨੀ ਵੀ ਪੂਰੀ ਨਹੀਂ ਆ, 9 ਮੈਂਬਰ ਹੀ ਨੇ ਕਾਰਜਕਾਰਨੀ ਦੇ ਜਦੋਂ ਦਾ ਪ੍ਰਧਾਨ ਔਰ ਜਨਰਲ ਸਕੱਤਰ ਦਾ ਪਹਿਲੇ ਦਾ ਅਸਤੀਫਾ ਹੋ ਗਿਆ ਸੀ। ਤਾਂ ਜਿਹੜਾ ਆਰਜੀ ਚਾਰਜ ਦਿੱਤਾ ਗਿਆ ਸੀਗਾ ਉਹ ਆਰਜੀ ਚਾਰਜ ਕੋਈ 10 ਦਿਨ 20 ਦਿਨ ਮਹੀਨੇ ਦਾ ਹੋ ਸਕਦਾ, ਆਰਜੀ ਚਾਰਜ ਨੂੰ 5-6 ਮਹੀਨੇ ਹੋ ਗਏ ਸੀ। ਤਾਂ ਅੱਜ ਜਦੋਂ ਜਨਰਲ ਹਾਊਸ 'ਚ ਬਜਟ ਆਰੰਭ ਹੋਇਆ ਤਾਂ ਬਜਟ ਦੇ ਵਿੱਚ ਜਨਰਲ ਹਾਊਸ ਦੇ ਮੈਂਬਰਾਂ ਨੇ ਇਤਰਾਜ਼ ਕੀਤਾ ਕਿ ਬਜਟ ਪਾਸ ਕਰਨ ਤੋਂ ਪਹਿਲਾਂ ਜਿਹੜੀ ਐਗਜ਼ੈਕਟਿਵ ਆ ਉਹਦੇ ਤੇ ਬੇਭਰੋਸਗੀ ਆ, ਕੁਝ ਮੈਂਬਰਾਂ ਤੇ ਕੰਮ ਠੀਕ ਨਹੀਂ ਹੋ ਰਿਹਾ, ਸਾਡੇ ਕੁਝ ਗੁਰਦੁਆਰਿਆਂ ਦਾ ਪ੍ਰਬੰਧ ਜਿਹੜਾ ਹੈ ਉਹ ਹਰਿਆਣਾ ਕਮੇਟੀ ਦੇ ਹੱਥੋਂ ਜਾ ਰਿਹਾ, ਸਟੇਟਸ ਕੋ ਹੋ ਰਹੇ ਨੇ, ਸੰਗਤਾਂ ਕੋਟਾਂ 'ਚ ਜਾ ਰਹੀਆਂ, ਵੀ ਇਹ ਬੇਭਰੋਸਗੀ ਕਿਉਂ ਆ? ਜਿਹੜੇ ਚੰਗੇ ਆਦਮੀ ਉਹ ਵੀ ਲਪੇਟ 'ਚ ਆ ਜਾਂਦੇ ਆ ਕੁਝ ਮਾੜੇ ਆਦਮੀਆਂ ਦੇ ਕਾਰਨ, ਜਿਹੜੇ ਪ੍ਰਬੰਧ ਅੱਛਾ ਨਹੀਂ ਕਰਦੇ, ਚੰਗਾ ਨਹੀਂ ਕਰਦੇ। ਤਾਂ ਉਹਦੇ ਵਾਸਤੇ ਜਦੋਂ ਇਤਰਾਜ਼ ਆਇਆ, ਕੋਸ਼ਿਸ਼ ਕੀਤੀ ਕਿ ਚਲੋ ਬਜਟ ਜਿਹੜਾ ਉਹ ਪਾਸ ਹੋ ਜਾਵੇ ਤਾਂ ਫਿਰ ਸਾਰੀ ਗੱਲਬਾਤ ਹੋਵੇ, ਪਰ ਮੈਂਬਰ ਸਾਹਿਬਾਨਾਂ ਦਾ ਇਤਰਾਜ਼ ਸੀਗਾ ਕਿ ਪਹਿਲਾਂ ਜਿਹੜਾ ਹੈਗਾ ਵਾ ਉਹ ਐਗਜ਼ੈਕਟਿਵ ਦੀ ਚੋਣ ਹੋਣੀ ਚਾਹੀਦੀ ਆ। ਤਾਂ ਜੋ ਆਰਜੀ ਪ੍ਰਧਾਨ ਚਲੇ ਆ ਰਹੇ ਸੀ ਸਰਦਾਰ ਭੁਪਿੰਦਰ ਸਿੰਘ ਅਸੰਧ, ਉਹਨਾਂ ਨੇ ਖੜੇ ਹੋ ਕੇ ਗੁਰਦੁਆਰਾ ਐਕਟ ਅਨੁਸਾਰ, ਕਿਉਂਕਿ ਪ੍ਰਧਾਨ ਇਹ ਪਾਵਰ ਰੱਖਦਾ ਕਿ ਜਦੋਂ ਉਹ ਆਪਣਾ ਅਸਤੀਫਾ ਤੇ ਨਾਲ ਐਗਜ਼ੈਕਟਿਵ ਨੂੰ ਡਿਸੋਲਵ ਕਰ ਸਕਦਾ, ਤੋ ਸਾਰੀ ਐਗਜ਼ੈਕਟਿਵ ਦਾ ਉਹਨਾਂ ਨੇ ਡਿਸੋਲਵ ਕਰਨ ਦਾ ਐਲਾਨ ਕਰ ਦਿੱਤਾ। ਤਾਂ ਜਨਰਲ ਹਾਊਸ ਨੇ ਫਿਰ ਸਰਦਾਰ ਸੁਦਰਸ਼ਨ ਸਿੰਘ ਸਹਿਗਲ ਨੂੰ, ਜੋ ਸਾਡੇ ਮੈਂਬਰ ਨੇ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹਾਊਸ ਦੀ ਕਿ ਉਹ ਪ੍ਰਧਾਨ ਦੀ ਚੋਣ ਕਰਾਉਣ। ਗੁਰਦੁਆਰਾ ਐਕਟ ਅਨੁਸਾਰ ਜਦੋਂ ਚੋਣ ਕਰਾਈ ਗਈ ਤਾਂ ਜਿਹੜਾ ਸਰਦਾਰ ਗੁਲਾਬ ਸਿੰਘ ਮੂਣਕ ਨੇ ਪ੍ਰਧਾਨ ਭੁਪਿੰਦਰ ਸਿੰਘ ਅਸੰਧ ਦਾ ਨਾਂ ਅਨਾਊਂਸ ਕੀਤਾ, ਬੀਬੀ ਰਵਿੰਦਰ ਕੌਰ ਅਜ਼ਰਾਣਾ ਨੇ ਤਾਇਦ ਮਜ਼ੀਦ ਕੀਤਾ, ਸਾਰੇ ਮੈਂਬਰ ਨਾਲ ਉੱਠੇ ਸਰਦਾਰ ਟੀ ਪੀ ਸਿੰਘ ਜੀ ਅੰਬਾਲੇ ਤੋਂ, ਤਾਂ ਪ੍ਰਧਾਨ ਭੁਪਿੰਦਰ ਸਿੰਘ ਦੇ ਬਰਾਬਰ ਕੋਈ ਵੀ ਕੈਂਡੀਡੇਟ ਜਿਹੜਾ ਸੀਗਾ ਉਹ ਸਾਹਮਣੇ ਨਹੀਂ ਆਇਆ। ਜਦੋਂ ਕੋਈ ਵੀ ਕੈਂਡੀਡੇਟ ਨਹੀਂ ਆਇਆ ਤਾਂ ਸਰਬਸੰਮਤੀ ਦੇ ਨਾਲ ਸਰਦਾਰ ਭੁਪਿੰਦਰ ਸਿੰਘ ਨੂੰ ਪ੍ਰਧਾਨ ਜਿਹੜਾ ਪੱਕੇ ਤੌਰ ਤੇ ਜਨਰਲ ਹਾਊਸ ਨੇ ਪੱਕੇ ਤੌਰ ਤੇ ਉਹਨਾਂ ਨੂੰ ਜਿਹੜਾ ਸੀ ਉਹ ਚੁਣ ਲਿਆ। ਤਾਂ ਉਸ ਤੋਂ ਬਾਅਦ ਪ੍ਰਧਾਨ ਨੇ ਫਿਰ ਕਾਰਜਵਾਈ ਸੰਭਾਲੀ, ਸਰਦਾਰ ਸੁਦਰਸ਼ਨ ਸਿੰਘ ਸਹਿਗਲ ਹੋਣਾ ਪ੍ਰਧਾਨ ਦੀ ਚੋਣ ਕਰਾ ਕੇ ਫਤਿਹ ਗਜਾ ਦਿੱਤੀ। ਤਾਂ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਅਸੰਧ ਨੇ ਜਿੱਥੇ ਜਨਰਲ ਹਾਊਸ ਦਾ ਧੰਨਵਾਦ ਕੀਤਾ, ਉੱਥੇ ਉਹਨਾਂ ਨੇ ਫਿਰ ਸੀਨੀਅਰ ਮੀਤ ਪ੍ਰਧਾਨ ਵਾਸਤੇ ਕਿਹਾ। ਸੋ ਇੱਕ ਇੱਕ ਕਰਕੇ ਫਿਰ ਜਿੱਦਾਂ ਮੈਂਬਰ ਸਾਹਿਬਾਨ ਨਾਂ ਅਨਾਊਂਸ ਕਰਦੇ ਰਹੇ, ਪ੍ਰਪੋਜ਼ ਕਰਦੇ ਰਹੇ ਤੇ ਨਾਲ ਤਾਇਦ ਮਜੀਦ ਹੁੰਦਾ ਰਿਹਾ, ਤਾਇਦ ਮਜੀਦ ਹੁੰਦਾ ਰਿਹਾ, ਸਾਰੀ ਸਹਿਮਤੀ। ਤਾਂ ਸੀਨੀਅਰ ਮੀਤ ਪ੍ਰਧਾਨ ਸਰਦਾਰ ਸੁਦਰਸ਼ਨ ਸਿੰਘ ਸਹਿਗਲ ਅੰਬਾਲਾ ਤੋਂ ਉਹਨਾਂ ਨੂੰ ਸੀਨੀਅਰ ਮੀਤ ਪ੍ਰਧਾਨ ਜਿਹੜਾ ਕਿਉਂਕਿ ਕੋਈ ਵੀ ਸੀਨੀਅਰ ਮੀਤ ਪ੍ਰਧਾਨ ਦੂਜਾ ਕੈਂਡੀਡੇਟ ਖੜਾ ਨਹੀਂ ਹੋਇਆ। ਫਿਰ ਤੀਸਰੇ ਸੀਗੇ ਜੂਨੀਅਰ ਮੀਤ ਪ੍ਰਧਾਨ, ਤਾਂ ਬੀਬੀ ਰਵਿੰਦਰ ਕੌਰ ਅਜ਼ਰਾਣਾ ਦਾ ਨਾਂ ਜਿਹੜਾ ਸੀ ਅਨਾਊਂਸ ਹੋਇਆ। ਜੂਨੀਅਰ ਮੀਤ ਪ੍ਰਧਾਨ ਵੀ ਕੋਈ ਕੈਂਡੀਡੇਟ ਸਾਹਮਣੇ ਨਹੀਂ ਆਇਆ। ਤਾਂ ਜਦੋਂ ਤਿੰਨੇ ਪ੍ਰਧਾਨਾਂ ਦੀ ਚੋਣ ਹੋ ਗਈ, ਮੁੱਖ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ, ਜੂਨੀਅਰ ਮੀਤ ਪ੍ਰਧਾਨ,
ਤਾਂ ਫਿਰ ਜਰਨਲ ਸਕੱਤਰ ਦੀ ਵਾਰੀ ਆਈ। ਫਿਰ ਜਰਨਲ ਸਕੱਤਰ ਦਾ ਜਿਹੜਾ ਨਾਂ ਸੀ ਉਹ ਅਨਾਉਂਸ ਹੋਇਆ ਸਰਦਾਰ ਸੁਖਵਿੰਦਰ ਸਿੰਘ ਮਡੇਬਰ ਤੋਂ ਵੀ ਪਹਿਲਾਂ। ਸਰਦਾਰ ਅਮਨੀਕ ਸਿੰਘ ਮਾਨ ਦਾ ਨਾਂ ਜਿਹੜਾ ਸੀ ਉਹਨਾਂ ਦੇ ਸਾਥੀਆਂ ਨੇ ਅਨਾਉਂਸ ਕੀਤਾ, ਤਾਂ ਉਹਨਾਂ ਦੇ ਬਰਾਬਰ ਸਰਦਾਰ ਸੁਖਵਿੰਦਰ ਸਿੰਘ ਮੰਡੇਬਰ ਦਾ ਨਾਂ ਅਨਾਉਂਸ ਹੋਇਆ। ਤੇ ਜਿਸ ਵੇਲੇ ਜਰਨਲ ਹਾਊਸ ਤੋਂ ਇਹ ਦੋ ਨਾਂ ਸਾਹਮਣੇ ਆਏ, ਤਾਂ ਜਿਸ ਵੇਲੇ ਸਹਿਮਤੀ ਦੀ ਗੱਲ ਆਈ ਤਾਂ ਸਰਦਾਰ ਅਮਨੀਕ ਸਿੰਘ ਮਾਨ ਦੇ ਨਾਲ ਚਾਰ ਕੁ ਮੈਂਬਰ ਜਿਹੜੇ ਸੀਗੇ ਉਹਨਾਂ ਨੇ ਸਹਿਮਤੀ ਦਿੱਤੀ, ਬਾਕੀ ਸਾਰਾ ਜਰਨਲ ਹਾਊਸ ਜਿਹੜਾ ਅੱਜ 35 ਮੈਂਬਰਾਂ ਦਾ ਜਰਨਲ ਹਾਊਸ ਹੈ ਸਾਡਾ, ਜਿਹਦੇ 'ਚੋਂ ਇੱਕ ਦੋ ਮੈਂਬਰ ਜਿਹੜੇ ਸੀ ਉਹ ਗੈਰ ਹਾਜ਼ਰ ਸੀ, ਪਰ ਉਹਨਾਂ ਨੇ ਵੀ ਆਪਣੀ ਸਹਿਮਤੀ ਜਿਹੜੀ ਆ ਅੱਜ ਦੀ ਇਸ ਚੋਣ ਨੂੰ ਦਿੱਤੀ ਆ। ਸੋ ਸਾਰੇ ਜਿਹੜੇ ਸਰਬਸੰਮਤੀ ਦੇ ਨਾਲ ਫਿਰ ਜਰਨਲ ਸਕੱਤਰ ਜਿਹੜਾ ਸੀ ਵੋਟਾਂ ਦੇ ਬਹੁਮਤ ਦੇ ਨਾਲ ਸਰਦਾਰ ਸੁਖਵਿੰਦਰ ਸਿੰਘ ਮੰਡੇਬਰ ਨੂੰ ਚੁਣਿਆ ਗਿਆ। ਉਹਨਾਂ ਤੋਂ ਬਾਅਦ ਮੀਤ ਸਕੱਤਰ ਸਰਦਾਰ ਗੁਲਾਬ ਸਿੰਘ ਮੂਨਕ ਦਾ ਨਾਮ ਜਿਹੜਾ ਸੀ ਉਹ ਸਾਹਮਣੇ ਆਇਆ। ਤੇ ਸਰਦਾਰ ਗੁਲਾਬ ਸਿੰਘ ਮੂਨਕ ਦੇ ਬਰਾਬਰ ਵੀ ਕੋਈ ਵੀ ਮੈਂਬਰ ਜਿਹੜਾ ਉਹ ਨਹੀਂ ਖੜਾ ਹੋਇਆ ਮੀਤ ਸਕੱਤਰ ਲਈ। ਤਾਂ ਜਿਸ ਵੇਲੇ ਰਮਨੀਕ ਸਿੰਘ ਮਾਨ ਹੁਣਾਂ ਨੂੰ ਚਾਰ ਵੋਟਾਂ ਪਈਆਂ ਤਾਂ ਉਹ ਫਿਰ ਆਪਣੇ ਚਾਰ ਸਾਥੀਆਂ ਸਮੇਤ ਜਿਹੜਾ ਸੀ ਉਹ ਉੱਠ ਕੇ ਹੀ ਚਲੇ ਗਏ ਜਦੋਂ ਉਹਨਾਂ ਦੀ ਹਾਰ ਹੋ ਗਈ। ਇਹਦੇ ਵਿੱਚ ਉਹ ਕੈਂਡੀਡੇਟ ਖੜੇ ਹੋਏ ਉਹਨਾਂ ਨੂੰ ਬਹੁਮਤ ਨਹੀਂ ਮਿਲਿਆ ਤਾਂ ਉਹ ਚਲੇ ਗਏ। ਤਾਂ ਬਾਕੀ ਜਿਹੜੇ ਮੈਂਬਰ ਸਾਹਿਬਾਨ ਸਾਰਾ ਜਰਨਲ ਹਾਊਸ ਸੀ ਉਹਨਾਂ ਨੇ ਸਰਬਸੰਮਤੀ ਦੇ ਨਾਲ ਫਿਰ 6 ਐਗਜ਼ੈਕਟਿਵ ਮੈਂਬਰਾਂ ਦੀ ਜਿਹੜੀ ਆ ਉਹ ਚੋਣ ਕੀਤੀ, ਜਿਹਦੇ ਵਿੱਚ ਸਰਦਾਰ TP ਸਿੰਘ ਜੀ ਅੰਬਾਲਾ, ਸਰਦਾਰ ਤਜਿੰਦਰਪਾਲ ਸਿੰਘ ਜੀ ਨਾਰਨੌਲ, ਸਰਦਾਰ ਬਲਦੇਵ ਸਿੰਘ ਜੀ ਖਾਲਸਾ ਟੋਹਾਣਾ, ਸਰਦਾਰ ਜਗਸੀਰ ਸਿੰਘ ਜੀ ਮਾਂਗਿਆਣਾ ਸਿਰਸਾ, ਔਰ ਇਸੇ ਤਰ੍ਹਾਂ ਸਰਦਾਰ ਸੁਦਰਸ਼ਨ ਸਿੰਘ ਜੀ ਗਾਵੜੀ ਭਿਵਾਨੀ ਤੇ ਦਾਸ ਬਲਜੀਤ ਸਿੰਘ ਦਾਦੂਵਾਲ। 6 ਜਿਹੜੇ ਸੀਗੇ ਉਹ ਐਗਜ਼ੈਕਟਿਵ ਮੈਂਬਰ ਚੁਣੇ ਗਏ। ਸੋ 11 ਮੈਂਬਰੀ ਪੱਕੇ ਤੌਰ ਤੇ ਸਥਾਈ ਜਿਹੜੀ ਆ ਜਰਨਲ ਹਾਊਸ ਨੇ ਆਪਣੀ ਐਗਜ਼ੈਕਟਿਵ ਜਿਹੜੀ ਅੱਜ ਚੁਣੀ ਆ। ਜਿਸ ਤਰ੍ਹਾਂ ਜਿਹੜਾ ਆਰਜੀ ਚਾਰਜ ਸੀਗਾ ਉਹ ਆਰਜੀ ਚਾਰਜ ਨੂੰ ਹੁਣ ਪਾਸੇ ਕਰਕੇ ਅੱਜ ਜਰਨਲ ਹਾਊਸ ਨੇ ਆਪਣੀ ਸਥਾਈ ਜਿਹੜੀ ਕਮੇਟੀ ਆ ਉਹ ਆਪਣੀ ਚੁਣੀ ਆ। ਕਿਸੇ ਨੇ ਕਿਸੇ ਤਰ੍ਹਾਂ ਦੀ ਕੋਈ ਦਖਲਅੰਦਾਜ਼ੀ ਨਹੀਂ ਕੀਤੀ। ਔਰ ਇਸ ਦੇ ਨਾਲ ਹੀ ਜੋ ਜਰਨਲ ਹਾਊਸ ਦੇ ਵੱਲੋਂ ਜੋ ਇਹ ਕੀਤਾ ਗਿਆ ਪਾਸ ਸਰਦਾਰ ਭੁਪਿੰਦਰ ਸਿੰਘ ਆਨੰਦ ਸੰਧ ਜੀ ਨੇ ਪ੍ਰਧਾਨ ਸਾਹਿਬ ਹੁਣੇ ਅਨਾਊਂਸ ਕੀਤਾ ਕਿ ਜੋ ਸਾਡੇ ਸਰਦਾਰ ਕਮਲਜੀਤ ਸਿੰਘ ਜੀ ਅਜਰਾਣਾ ਉਹ ਇਸ ਕਮੇਟੀ ਦੇ ਸਪੋਕਸਮੈਨ ਹੋਣਗੇ। ਔਰ ਇਸੇ ਤਰ੍ਹਾਂ ਸਾਡੇ ਜੋ ਬੀਬੀ ਰਾਣਾ ਕੌਰ ਜੀ ਭੱਟੀ ਫਰੀਦਾਬਾਦ ਤੋਂ ਨੇ ਉਹਨਾਂ ਨੂੰ ਐਜੂਕੇਸ਼ਨ ਦਾ ਚਾਰਜ ਜਿਹੜਾ ਦਿੱਤਾ ਗਿਆ। ਇਸੇ ਤਰ੍ਹਾਂ ਦਾਸ ਨੂੰ ਧਰਮ ਪ੍ਰਚਾਰ ਦਾ ਜਿਹੜਾ ਹੈ ਉਹ ਚਾਰਜ ਦਿੱਤਾ ਗਿਆ ਕਿ ਧਰਮ ਪ੍ਰਚਾਰ ਜਿਹੜਾ ਹੈ ਪੂਰੇ ਹਰਿਆਣਾ ਵਿੱਚ ਸੰਸਾਰ ਵਿੱਚ ਕਰਨਾ। ਔਰ ਮੈਂ ਧੰਨਵਾਦ ਕਰਦਾ ਔਰ ਨਾਲ ਹੀ ਮੈਂ ਬੇਨਤੀ ਕਰਦਾ ਕਿ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਜਿਹੜੀਆਂ ਉਹ ਧਿਆਨ ਵਿੱਚ ਕਰ ਲਈਆਂ ਨੇ ਹੁਣੇ ਸਾਰੇ ਐਗਜ਼ੈਕਟਿਵ ਨੇ ਇੱਕ ਅੱਧੇ ਦਿਨ ਦੇ ਵਿੱਚ ਇਹ ਸਾਰੇ ਮੈਂਬਰ ਸਾਹਿਬਾਨਾਂ ਦੀਆਂ ਜਿਨ੍ਹਾਂ ਨੇ ਅੱਜ ਜਰਨਲ ਹਾਊਸ ਦੇ ਵਿੱਚ ਯੋਗਦਾਨ ਪਾਇਆ ਔਰ ਸਾਰਾ ਆਪਣੇ ਸਹਿਮਤੀ ਦਿੱਤੀ ਹੈ, ਸਭ ਨੂੰ ਹੀ ਰਲ ਮਿਲ ਕੇ ਸੇਵਾਵਾਂ ਜਿਹੜੀਆਂ ਨੇ ਉਹ ਕਰਨੀਆਂ ਨੇ। ਔਰ ਇਹਦੇ ਵਾਸਤੇ ਪੂਰਾ ਸਹਿਯੋਗ ਜਿਹੜਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤਾ ਜਾਊਗਾ ਮੌਜੂਦਾ ਐਗਜ਼ੈਕਟਿਵ ਨੂੰ, ਸਾਰੇ ਮੈਂਬਰ ਸਾਹਿਬਾਨਾਂ ਵੱਲੋਂ ਤੇ ਸਾਰੇ ਮੈਂਬਰ ਸਾਹਿਬਾਨ ਚੜ੍ਹਦੀ ਕਲਾ ਦੇ ਨਾਲ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਤੇ ਖਰੇ ਉਤਰਦੇ। ਕਿਉਂਕਿ ਪਹਿਲਾਂ ਕੋਈ ਕਹਿੰਦਾ ਸੀ ਇਹ ਸਰਕਾਰ ਨੇ ਚਾਰਜ ਦਿੱਤਾ, ਕੋਈ ਕਹਿੰਦਾ ਸੀ ਇਹ ਸਰਕਾਰੀ ਕਮੇਟੀ ਕੋ ਕੁਛ ਕਹਿੰਦਾ ਸੀਗਾ, ਅੱਜ ਮੈਂਬਰ ਸਾਹਿਬਾਨਾਂ ਨੇ ਖੁਦ ਸੰਗਤਾਂ ਦੀਆਂ ਭਾਵਨਾਵਾਂ ਅਨੁਸਾਰ ਜਰਨਲ ਹਾਊਸ ਨੇ ਚੋਣ ਕੀਤੀ ਹੈ। ਸੰਗਤਾਂ ਦੀ ਕਮੇਟੀ ਹੈ ਤੇ ਸੰਗਤਾਂ ਦੀ ਚੁਣੀ ਅੱਜ ਕਮੇਟੀ ਨੇ ਆਪਣਾ ਜਰਨਲ ਹਾਊਸ ਕਰਕੇ ਤੇ ਆਪਣੀ ਐਗਜ਼ੈਕਟਿਵ ਚੋਣ ਕੀਤੀ। ਉਸ ਤੋਂ ਬਾਅਦ ਜਿਹੜਾ ਅੱਜ ਬਜਟ ਸੀਗਾ ਉਸ ਨੂੰ ਜਿਹੜਾ ਹੈ ਉਹ ਪਾਸ ਕੀਤਾ ਸਰਬਸੰਮਤੀ ਦੇ ਨਾਲ, ਨਿਰਵਿਰੋਧ ਨਿਰਵਿਵਾਦ। ਇਹ ਜਿਹੜਾ ਜਰਨਲ ਹਾਊਸ ਆ ਇਹਨਾਂ ਨੇ ਇਹ ਅੱਜ ਦੀ ਜਿਹੜੀ ਕਾਰਵਾਈ ਉਹ ਤੁਹਾਡੇ ਨਾਲ ਸਾਂਝੀ ਕੀਤੀ। ਜੋ ਸਰਕਾਰੀ ਕਮੇਟੀ ਜੋ ਬਣਾਈ ਗਈ ਸੀ ਸਰਕਾਰ ਦੇ, ਹਾਂ, ਔਰ ਜੋ ਆਜ ਹੈ ਕਿੰਨੇ ਲੋਕ ਹੈ ਜੋ ਬਦਲੇ ਗਏ? ਹਾਂ, ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜੋ ਸਰਕਾਰ ਦੀ ਜ਼ਿੰਮੇਵਾਰੀ ਸੀ ਗੁਰਦੁਆਰਾ ਐਕਟ ਅਨੁਸਾਰ ਐਡਹੌਕ ਕਮੇਟੀ 18 ਮਹੀਨਿਆਂ ਵਾਸਤੇ ਸਰਕਾਰ ਨੇ ਬਣਾਉਣੀ ਸੀ, ਜਿਵੇਂ ਪਹਿਲਾਂ 8 ਸਾਲ ਚੱਲਦੀ ਰਹੀ ਐਡਹੌਕ ਕਮੇਟੀ, ਇਸੇ ਤਰ੍ਹਾਂ ਹੁਣ ਮੌਜੂਦਾ ਜੋ ਮੁੱਖ ਮੰਤਰੀ ਸਨ ਪਹਿਲਾਂ ਸਰਦਾਰ ਸ੍ਰੀ ਮਨੋਹਰ ਲਾਲ ਖੱਟੜ ਜੀ, ਉਹਨਾਂ ਨੇ 38 ਮੈਂਬਰੀ ਜਿਹੜੀ ਕਮੇਟੀ ਸੀ ਉਹਦੀ ਚੋਣ ਕੀਤੀ ਸੀ, ਕਮੇਟੀ ਨੋਮੀਨੇਟਡ ਕੀਤੀ ਸੀ। ਉਹਦੇ ਵਿੱਚੋਂ ਐਗਜ਼ੈਕਟਿਵ ਜਿਹੜੀ ਸੀ ਸਾਲ ਪਹਿਲਾਂ ਬਣੀ ਸੀਗੀ, ਉਹ 38 ਮੈਂਬਰਾਂ ਦੇ ਵਿੱਚੋਂ 3 ਮੈਂਬਰ ਸਾਹਿਬਾਨ ਇੱਕ ਖੁਦ ਅਸਤੀਫਾ ਦੇ ਗਏ ਸੀ, ਪ੍ਰਧਾਨ ਔਰ ਜਨਰਲ ਸਕੱਤਰ ਨੇ ਫਿਰ ਅਸਤੀਫਾ ਦੇ ਦਿੱਤਾ ਸੀ, ਤਾਂ 3 ਮੈਂਬਰ ਨਾ ਹੋਣ ਕਰਕੇ 35 ਮੈਂਬਰੀ ਜਿਹੜੀ ਆ ਉਹ ਇਹ ਕਮੇਟੀ ਜਿਹੜੀ ਆ ਕੰਮ ਕਰ ਰਹੀ ਆ। ਉਹਦੇ ਵਿੱਚ ਜਿਹੜੀ ਐਗਜ਼ੈਕਟਿਵ ਸੀ, ਐਗਜ਼ੈਕਟਿਵ ਦੇ ਵਿੱਚੋਂ ਜਿਸ ਤਰ੍ਹਾਂ ਅੱਜ
मीत प्रधानगी दे अहुदे तो गुरमीत सिंह तलोकेवाला नूं खारज किया गया और इस तरह रमणीक सिंह मान उन्होंने जनरल सकत्तरी तो सेवा मुक्त किया गया और जो मोहनजीत सिंह पानीपत उन्होंने मीत सकत्तरी तो जिहड़ा फारग किया गया। विनर सिंह साहा नूं एग्जैक्टिव मैंबरी तो जिहड़ा सी उह फारग किया गया। गुरबख्श सिंह जो जमुना नगर सी उन्होंने एग्जैक्टिव मैंबरी तो खारज किया गया। तो जो उन्होंने जिम्मेवारियां सीगियां कोई भी चाहे धर्म प्रचार की चाहे कोई खरीदो फरोखत की वह सारिया वापस अज जनरल हाउस ने लै लिया ने। धर्म प्रचार की दास नूं सेवा दित्ती आ। इस तरह जिहड़े साडे महकमे आ चाहे वह खरीद परचेज का महकमा ट्रांसपोर्ट का महकमा जां जिहड़ियां साडे स्कूलां दी जिहड़े देख रहे जिस तरह बीबी राणा कौर भट्टी जी गुरद्वारियां दी सेवा संभाल आ होर सारिया बहुत सारिया जिम्मेवारियां जिहड़ियां सारे मैंबर साहबाना नूं दित्तियां जाणगियां और सारे मैंबर साहबान बड़ी चढ़दी कला दे नाल सेवावां करनगे। सो अज वाली एग्जैक्टिव दी है जिहड़ी चोण होई है उह तुहाडे सामने रख दित्ती जिहनूं सर्वसंमति दे नाल जनरल हाउस ने प्रवान कीता और साडी बेनती आ जिसनूं संगतां वी हुण प्रवान करनगियां हुण किसे तरह दा वी कोई ये उलांभा नहीं रह गया कि कोई सरकारी कमेटी है जां किसे दी आ। इह संगतां ने जनरल हाउस ने खुद बनाई आ इहदे विच किसे तरह की कोई सरकार ने दखलअंदाजी नहीं की किसी ने नहीं अज उत्थे मौके ते जिहड़ा फैसला सारा जनरल हाउस ने लिया वा और ये जिहड़ी कमेटी है गुरधाम गुरद्वारियां गुरधामां की सेवा संभाल धर्म प्रचार प्रसार चढ़दी कला दे नाल करेगी और देश कौम धर्म की सेवा अगे नालों भी चढ़दी कला दे नाल जिहड़ी कमेटी है वह सेवा निभाएगी। तो असीं पूरा हर तरह के नाल कमेटी का जिहड़ा सहयोग पहलां भी असीं जिन्नी सेवा कर सकते सीगे चाहे असीं जनरल हाउस के मैंबर सी उदों सेवा दित्ती है जे जनरल हाउस ने सर्वसंमति नाल प्रधान बनाया सी उदों सेवा दित्ती आ वोटां होईयां सी वोटां नाल प्रधान बनाए तां सेवा कीती आ। अज एग्जैक्टिव मैंबर जिहड़ा ते धर्म प्रचार दे चेयरमैन दी सेवा दित्ती गई आ तां हुण गुरु साहिब कृपा करन जनरल हाउस दीआं भावनावां ते खरे उत्तर देना सेवावां नूं चढ़दी कला दे नाल निभावांगे। सारे मैंबर साहिबानां दा असीं धन्नवाद करदे हां और मीडिया वाले वीरां दा धन्नवाद करदे हां जिन्हां ने सारा जिहड़ा है कवर कीता और संगतां नूं अपील करदा मैं पूरे हरियाणे दीआं नूं कि हरियाणा सिख गुरद्वारा प्रबंधक कमेटी उन्हां दी आ ते हरियाणा सिख गुरद्वारा प्रबंधक कमेटी अपना जो है सेवा निभाएगी और जो जनरल हाउस ने आपस में विचार चर्चा भी की आ असी हरियाणा सरकार नूं अपील करते हैं कि हरियाणा सरकार क्योंकि वोटां की प्रक्रिया हुई है कि हरियाणा सरकार जल्द तो जल्द इलैक्शन करा के सिख संगतां अपने नुमाइंदे चुन के भेजन जिवें ये नुमाइंदे सेवा निभा रहे हैं नॉमीनेटड नुमाइंदे इसे तरह फिर संगतां दे इलैक्ट किए हुए जिहड़े नुमाइंदे आ उह अपनी सेवा निभाउण उहदे वास्ते असीं हरियाणा सरकार नूं अपील करदे आ कि उह इस हरियाणा सिख गुरद्वारा प्रबंधक कमेटी की जो इलैक्शन आ जो जनरल इलैक्शन आ संगतां ने चुण के नुमाइंदे भेजणे उह जल्द तो जल्द जिहड़ी आ उह करवाई जावे। सबका प्रधान वी रहे हो हुण तुहानूं एग्जैक्टिव धर्म प्रचार विच वी लिया गया है किस तरह संगत विच विचरोगे? देखो मैं तां संगत दे विच धर्म प्रचार पहलां वी कल जदों इत्थे मीटिंग सी मैं ग्वालियर तों आया मध्य प्रदेश दे विच धार्मिक दीवान सीगे अमृत संचार सीगा और उस तो पहला गुरद्वारा बंगला साहब सीसगंज साहब सी। सो असी तो दिन रात प्रचार ही कर रहे सी इसे करके जनरल हाउस बड़े चिर तो यह महसूस करते हुए उन्होंने अज ये धर्म प्रचार की सेवा मुड़ जिहड़ी आ उस दास दे जुम्मे लाई है तो दास एग्जैक्टिव मैंबर दे नाल नाल धर्म प्रचार के चेयरमैन की सेवा जिहड़ी आ संगतां दे सेवादार बन के निभावांगे ते सारे मैंबर साहबानां दे हलकियां च धर्म प्रचार प्रसार करांगे पूरे हरियाणे च करांगे देश विदेश दे अंदर करांगे क्योंकि पहलां वी दास इह धर्म प्रचार तकरीबन 20-25 मुल्कां दे विच जा के कर चुका वा पिछले 28 सालां तों इह धर्म प्रचार दे खेत्र च धर्म प्रचार सानूं मौका तां ही अज कोई बहुत सारिआं नूं भुलेखा ही दादू वाल प्रधान बनना चाहुंदा प्रधान बनना चाहुंदा बिल्कुल ना इदां दी कोई मनसा सी ना अज है जिहड़ी वी संगतां ने उदों वी प्रधान नहीं सी बनना चाहुंदा उदों भी संगतां ने सेवा जिहड़ी सी उह जनरल हाउस ने दित्ती फिर वोटां दी बहुमतना दित्ती। अज असीं जो अपने भाई भुपिंदर सिंह संध इन्हां नूं पक्के तौर ते सेवा जनरल हाउस ने देखो किसे तरह निर्विवाद कोई कैंडीडेट नहीं ना मैं सी ना कोई होर सीगा सर्वसंमति नाल उन्हां नूं प्रधान बनाया गया और ये जिहड़ी सेवा एग्जैक्टिव मैंबर दे तौर ते इन्हां ने हुक्म कीता कि तुसीं विच सेवा निभाउणी है और धर्म प्रचार दे चेयरमैन दी सेवा जिहड़ी उह निभाउणी है वो वाहिगुरु की कृपा दे सदका चढ़दी कला दे नाल इहनूं सेवा नूं निभावांगे। संगतां सहयोग पहलां भी करदियां दिन रात असीं संगतां 'च ही रहिंदे आ ते असीं आस करदे आ कि होर संगतां सहयोग देणगियां ते हरियाणा सिख गुरद्वारा प्रबंधक कमेटी का धर्म प्रचार विंग जिहड़ा वो होर चढ़दी कला दे नाल सेवा जिहड़ी आ उह करेगा।